ਸੀਨੀਅਰ ਦੀ ਪ੍ਰੋਬਲਮ ਇਸ ਵੇਲੇ ਇਹ ਹੈ ਵੀ ਉਹ ਮੈਂਟਲ ਹੈਲਥ ਉਹਨਾਂ ਲਈ ਇੱਕ ਇਸ਼ੂ ਹੈ। ਉਹਦੇ ਦੋ ਕਾਰਨ ਹੈ। ਉਹਨਾਂ ਦੇ ਬੱਚਿਆਂ ਵਿੱਚ ਉਹ ਰਹਿੰਦੇ ਨਹੀਂ, ਬੱਚਿਆਂ ਤੋਂ ਬਾਹਰਲੇ ਪਾਸੇ ਜਿੱਥੇ ਕਿਤੇ ਵੀ ਉਹ ਰਹਿੰਦੇ ਆ ਉੱਥੇ ਉਹਨਾਂ ਦੇ ਉੱਤੇ ਸਟ੍ਰੈਸ ਸਟ੍ਰੇਨ ਮਤਲਬ ਕਿ ਉਹਨਾਂ ਦੇ ਡਿਸਕ੍ਰਿਮੀਨੇਸ਼ਨ ਉਹਨਾਂ ਦੇ ਉੱਤੇ ਸਾਰਾ ਕੁਝ ਹੁੰਦਾ। ਜਿਹੜਾ ਸੀਨੀਅਰ ਪੈਨਸ਼ਨ ਹੈ ਉਹ ਇੰਨੀ ਨਾਮ ਮਾਤਰ ਹੈ। ਅੱਜ ਦੀ ਮਹਿੰਗਾਈ ਦੇ ਦੌਰ ਦੇ ਵਿੱਚ ਕਿੱਦਾਂ ਬੰਦੇ ਸੀਨੀਅਰ ਗੁਜ਼ਾਰਾ ਕਰਨਗੇ? ਇਮੈਜਿਨ ਕਰੋ। ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਉਹ ਉਹਨਾਂ ਦੇ ਬੱਚੇ ਕਢਾਉਂਦੇ ਆ, ਉਹੋ ਹੀ ਲੈ ਕੇ ਆਉਂਦੇ ਆ ਅਤੇ ਉਹਨਾਂ ਦੇ ਕੋਲ ਅਥਾਰਟੀ ਲੈ ਲੈਂਦੇ ਆ ਪਹਿਲਾਂ ਹੀ, ਅਤੇ ਇਸ ਕਰਕੇ ਉਹਨਾਂ ਨੂੰ ਕਦੀ ਆਪਣੀ ਪੈਨਸ਼ਨ ਦਾ ਪਤਾ ਵੀ ਨਹੀਂ ਹੁੰਦਾ ਵੀ ਸਾਡੀ ਪੈਨਸ਼ਨ ਕਿੰਨੀ ਹੈਗੀ ਅਤੇ ਕਿੱਥੇ ਹੁੰਦੀ ਅਤੇ ਕਿੰਨੀ ਨਹੀਂ ਹੁੰਦੀ ਹੈ। ਅੱਜ ਦੇ ਦੌਰ ਮਹਿੰਗਾਈ ਦੇ ਦੌਰ ਵਿੱਚ ਸੀਨੀਅਰ ਭੁੱਖਾ ਮਰ ਰਿਹਾ। ਬਸ ਮੈਂ ਤਾਂ ਇਹੀ ਗੱਲ ਕਰਨਾ ਚਾਹੁੰਦਾ। ਜਿਹੜੇ ਬੰਦੇ ਕੈਨੇਡਾ ਦੇ ਵਿੱਚ ਆਏ, ਮਾਂ ਬਾਪ ਬਣ ਕੇ ਆਏ ਜਾਂ ਸਹੁਰਾ ਸੱਸ ਬਣ ਕੇ ਆਏ ਆ, 10 ਸਾਲ ਤੋਂ ਉੱਪਰ ਹੋ ਗਏ, ਉਹਨਾਂ ਨੇ ਕੰਮ ਵੀ ਨਹੀਂ ਕੀਤਾ। ਉਹਨਾਂ ਦੀ ਇਨਕਮ ਜਿਹੜੀ ਓਲਡ ਏਜ ਪੈਨਸ਼ਨ ਆ ਉਹ ਤਕਰੀਬਨ $2000 ਵੀ ਹੈਗੀ ਕਈਆਂ ਦੇ ਸਪਲੀਮੈਂਟਰੀ ਪਾ ਕੇ। ਕੈਨੇਡਾ ਦੇ ਅੰਦਰ ਸੀਨੀਅਰ ਸਿਟੀਜ਼ਨ ਜਿਨ੍ਹਾਂ ਨੇ ਇਸ ਕੰਟਰੀ ਨੂੰ ਬਹੁਤ ਕੁਝ ਦਿੱਤਾ ਹੈ ਅਤੇ ਹੁਣ ਉਹ ਆਪਣੇ 65 ਸਾਲ ਦੀ ਉੱਪਰ ਦੀ ਏਜ 'ਚ ਉਹਨਾਂ ਦੀ ਡਿਮਾਂਡਸ ਕੀ ਹੈ, ਉਹਨਾਂ ਦੀ ਰਿਕੁਆਇਰਮੈਂਟਸ ਕੀ ਹੈ। ਸੋ ਓਨਟਾਰੀਓ ਦੇ ਸੀਨੀਅਰਸ ਦੇ ਮਿਨਿਸਟਰ ਰੇਮੰਡ ਚੋ ਔਰ ਫੈਡਰਲ ਦੇ ਸੀਨੀਅਰਸ ਦੇ ਮਿਨਿਸਟਰ ਕਮਲ ਖੇਰਾ, ਉਹਨਾਂ ਨੇ ਪਿਛਲੇ ਦਿਨਾਂ ਕੁਝ ਅਨਾਊਂਸਮੈਂਟ ਵੀ ਕੀਤੀ ਸੀ ਕਿ ਸੀਨੀਅਰਸ ਦੇ ਲਈ ਸਰਕਾਰਾਂ ਕੀ ਕਰ ਰਹੀਆਂ ਔਰ ਕੀ ਰਿਕੁਆਇਰਮੈਂਟ ਔਰ ਕਿੰਨੀ ਇਨਵੈਸਟਮੈਂਟ ਕਰ ਰਹੀ ਹੈ ਸੀਨੀਅਰਸ ਦੇ ਲਈ, ਕੀ ਕੀਤਾ ਗਿਆ ਹਾਲੇ ਤੱਕ। ਲੇਕਿਨ ਸਵਾਲ ਇੱਥੇ ਇਹ ਵੀ ਹੈ ਕਿ ਕੀ ਸੀਨੀਅਰਸ ਦੀ ਜਿਹੜੀ ਐਕਚੁਅਲ ਡਿਮਾਂਡਸ ਹੈ ਉਹ ਵੀ ਸੁਣੀਆਂ ਜਾਂਦੀਆਂ। ਅਸੀਂ ਕੁਝ ਖਾਸ ਗੱਲਬਾਤ ਕੀਤੀ ਹੈ ਸੀਨੀਅਰ ਸਿਟੀਜ਼ਨ ਦੇ ਨਾਲ ਕਿ ਉਹਨਾਂ ਨੂੰ ਕਿੱਦਾਂ ਦੀਆਂ ਮੁਸ਼ਕਲਾਂ ਆ ਰਹੀਆਂ, ਬਿਕੋਜ਼ ਕੈਨੇਡਾ 'ਚ ਇਨਫਲੇਸ਼ਨ ਰੇਟ ਬਹੁਤ ਹਾਈ ਹੈ। ਕੀ ਉਹ ਆਪਣੀ ਪੈਨਸ਼ਨ ਦੇ ਨਾਲ ਕੋਅਪ ਕਰ ਸਕਦੇ ਹੈ? ਕੀ ਉਹਨਾਂ ਨੂੰ ਸਾਰੀਆਂ ਮੈਡੀਸਨ ਫ੍ਰੀ ਮਿਲ ਰਹੀਆਂ? ਕੀ ਉਹਨਾਂ ਨੂੰ ਫਿਜ਼ੀਓਥੈਰੇਪੀ ਫ੍ਰੀ ਮਿਲ ਰਹੀ ਹੈ? ਕੀ ਉਹਨਾਂ ਨੂੰ ਸ਼ੈਲਟਰਸ ਦੇ ਅੰਦਰ ਅਗਰ ਜਾਣਾ ਪੈਂਦਾ ਰਾਤ ਦੇ ਟਾਈਮ ਐਂਟਰੀ ਮਿਲਦੀ ਹੈ? ਸਕੈਮਸ ਤੋਂ ਸੀਨੀਅਰਸ ਤੋਂ ਕਿੱਦਾਂ ਬਚਾਇਆ ਜਾ ਸਕਦਾ ਹੈ? ਗੌਰਮੈਂਟ ਬੜੇ ਇਨੀਸ਼ੀਏਟਿਵ ਕਰਦੀ ਹੈ, ਕਾਫੀ ਇਨਵੈਸਟਮੈਂਟ ਕਰਦੀ ਹੈ, ਲੇਕਿਨ ਅਸਲੀ ਮੁੱਦੇ ਜੋ ਸੀਨੀਅਰਸ ਕੋਲ ਜਾ ਕੇ ਪਤਾ ਚੱਲੂਗੇ। ਸੀਨੀਅਰਸ ਕਲੱਬ ਕੋਲ ਵੀ ਅਸੀਂ ਗਏ, ਕੁਝ ਖਾਸ ਗੱਲਬਾਤ ਕੀਤੀ ਕਿ ਸੀਨੀਅਰਸ ਦੀ ਕੈਨੇਡਾ ਦੇ ਅੰਦਰ ਕੀ ਇਸ਼ੂਜ਼ ਹੈ, ਕੀ ਪ੍ਰੋਬਲਮਸ ਹੈ। ਅਸੀਂ ਇੱਥੇ ਦੇਖਦੇ ਹਾਂ, ਗੱਲਬਾਤ ਕਰਦੇ ਹਾਂ ਮਿਸਟਰ ਯਸ਼ ਪੌਲ ਨਾਲ। ਪੌਲ ਜੀ, ਵੈਲਕਮ ਟੂ ਪ੍ਰਾਈਮ ਏਸ਼ੀਆ ਫਸਟ ਆਫ ਆਲ। ਚੋਪੜਾ ਸਾਹਿਬ, ਥੈਂਕ ਯੂ ਫॉर ਗਿਵਿੰਗ ਮੀ ਟਾਈਮ ਔਨ ਦ 에ਅਰ। ਪੌਲ ਜੀ, ਸਾਨੂੰ ਤੁਸੀਂ ਦੱਸੋਗੇ ਕਿ ਸੀਨੀਅਰਸ ਦੇ ਇਸ਼ੂਜ਼ ਕੀ ਹੈ, ਕੀ ਡਿਮਾਂਡ ਹੈ ਸਰਕਾਰਾਂ ਤੋਂ, ਚਾਹੇ ਉਹ ਫੈਡਰਲ ਸਰਕਾਰ ਹੋਏ ਚਾਹੇ ਪ੍ਰੋਵਿੰਸ ਸਰਕਾਰ ਹੋਏ, ਸੀਨੀਅਰਸ ਨੂੰ ਕੀ ਲੋੜ ਹੈ ਔਰ ਕੀ ਕਮੀ ਹੈ ਇਸ ਟਾਈਮ ਜੋ ਸੀਨੀਅਰਸ ਨੂੰ ਨਹੀਂ ਪੂਰੀ ਹੋ ਰਹੀ? ਇਟਸ ਵੈਰੀ ਇੰਪੋਰਟੈਂਟ ਕੁਐਸਚਨ ਅਬਾਊਟ ਸੀਨੀਅਰਸ ਇਨ ਕੈਨੇਡਾ। ਚੋਪੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਦੇਖੋ, ਅਸੀਂ ਬੜੀਆਂ ਮੁਸ਼ਕਿਲਾਂ ਨਾਲ ਇਸ ਕੰਟਰੀ ਨੂੰ ਅਡਾਪਟ ਕੀਤਾ ਔਰ ਸਾਡੀ ਗੁੱਡ ਲੱਕ ਅਸੀਂ ਚੂਜ਼ ਕੀਤਾ, ਇਸ ਕੋਈ ਦੋ ਰਾਏ ਨਹੀਂ। ਕਈ ਬੰਦੇ ਯੰਗ ਆਏ, ਇੱਥੇ ਸਿਆਣੇ ਹੋ ਗਏ। ਕਈ ਬੰਦੇ ਇੱਥੇ ਬੋਰਨ ਹੋਏ ਆ ਜਿਹੜੇ ਕੈਨੇਡੀਅਨ, ਉਹ ਵੀ ਬੁੱਢੇ ਹੋ ਗਏ, ਜਿਨ੍ਹਾਂ ਦਾ ਹੱਕ ਹੈ ਇਸ ਕੰਟਰੀ ਦੀ ਸਹੂਲਤ ਨੂੰ ਮੰਨਣਾ ਜਦੋਂ ਉਹ ਸਿਆਣੇ ਹੋ ਜਾਂਦੇ ਆ। ਦੇਖਿਆ ਗਿਆ ਇਹ ਆ ਵੀ ਇਹਨਾਂ ਨੇ ਆਫਟਰ 65 ਇਹ ਜਿਹੜਾ ਸੀਨੀਅਰ ਪੈਨਸ਼ਨ ਹੈ ਉਹ ਇੰਨੀ ਨਾਮ ਮਾਤਰ ਹੈ। ਅੱਜ ਦੀ ਮਹਿੰਗਾਈ ਦੇ ਦੌਰ ਦੇ ਵਿੱਚ ਕਿੱਦਾਂ ਬੰਦੇ ਸੀਨੀਅਰ ਗੁਜ਼ਾਰਾ ਕਰਨਗੇ? ਇਮੈਜਿਨ ਕਰੋ। ਇਹਨਾਂ ਨੇ ਇੱਕ ਮਿੱਥ ਰੱਖੀ ਹੋਈ ਹੈ, ਅਗਰ ਤੁਹਾਡੀ ਇਨਕਮ ਦੇ ਉਹ ਦਾਇਰੇ ਵਿੱਚ ਨਹੀਂ ਹੈ ਤਾਂ ਉਹਨਾਂ ਦੀ ਜਿਹੜੀ ਪੈਨਸ਼ਨ ਆ ਬਹੁਤ ਨਾਮੁਮਕਿਨ ਬਹੁਤ ਘੱਟ ਹੈ, ਜਿਹੜੀ ਕਿ ਅਰਾਊਂਡ $600-700। ਔਰ ਉਹਨਾਂ ਦਾ ਹੱਕ ਬਣਦਾ ਵੀ ਹੈ। ਉਹਨਾਂ ਨੇ ਮੁਸ਼ੱਕਤ ਕੀਤੀ, ਬੜੀ ਮਿਹਨਤ ਕੀਤੀ ਇਸ ਕੰਟਰੀ 'ਚ ਆ ਕੇ। ਨੋ ਮੈਟਰ ਕੈਨੇਡੀਅਨ, ਦੇ ਆਰ ਬੋਰਨ ਹੇਅਰ ਗ੍ਰਾਂਟਡ। ਔਰ ਜੋ ਬੰਦੇ ਬਾਹਰੋਂ ਆਏ ਆ, ਮੈਂ ਕਿਸੇ ਦਾ ਕੋਈ ਜਾਤੀ ਤੌਰ 'ਤੇ ਮੈਂ ਹੱਕ ਨਹੀਂ ਲੈਣਾ ਚਾਹੁੰਦਾ, ਨਾ ਮੈਂ ਇਹ ਕਹਿਣਾ ਪ੍ਰੋੜਤਾ ਕਰਦਾ ਵੀ ਉਹਨਾਂ ਨੂੰ ਕਿਉਂ ਇੰਨੇ ਪੈਸੇ। ਦੇਖੋ, ਜਿਹੜੇ ਬੰਦੇ ਕੈਨੇਡਾ ਦੇ ਵਿੱਚ ਆਏ, ਮਾਂ ਬਾਪ ਬਣ ਕੇ ਆਏ ਜਾਂ ਸਹੁਰਾ ਸੱਸ ਬਣ ਕੇ ਆਏ ਆ, 10 ਸਾਲ ਤੋਂ ਉੱਪਰ ਹੋ ਗਏ, ਉਹਨਾਂ ਨੇ ਕੰਮ ਵੀ ਨਹੀਂ ਕੀਤਾ। ਉਹਨਾਂ ਦੀ ਇਨਕਮ ਜਿਹੜੀ ਓਲਡ ਏਜ ਪੈਨਸ਼ਨ ਆ ਉਹ ਤਕਰੀਬਨ $2000 ਵੀ ਹੈਗੀ ਕਈਆਂ ਦੇ ਸਪਲੀਮੈਂਟਰੀ ਪਾ ਕੇ, ਵਿਚ ਇਜ਼ lot of money compared to senior who born in this country or the senior who came to this country who worked so hard. It's ਕੋਈ ਅਤਕਥਨੀ ਨਹੀਂ। ਮੈਂ ਅਗਰ ਗੱਲ ਕਹਿ ਦੇਵਾਂ ਵੀ ਇਹ ਇਟਸ ਨਾਟ ਫੇਅਰ। ਉਹ ਇਹ ਵੀ ਹੁੰਦਾ, ਉਹ ਮਾਪੇ ਨਾਲੇ ਰਹਿੰਦੇ ਆ ਉਹਨਾਂ ਬੱਚਿਆਂ ਦੇ, ਉਹ ਡਿਕਲੇਅਰ ਕਰਦੇ ਵੀ ਥੱਲੇ ਰਹਿੰਦੇ ਆ, ਬੇਸਮੈਂਟ 'ਚ ਰਹਿੰਦੇ ਆ, ਜਾਂ ਸਾਡੀ ਬੇਬੀ ਸਿਟਿੰਗ ਕਰਦੇ ਆ, ਪਰ ਉਹ ਨਾਲੇ ਹੁੰਦੇ ਆ। ਕਈ ਵਾਰੀ ਇਹ ਵੀ ਹੁੰਦਾ, ਉਹ ਕਈ ਵਾਰੀ ਬੰਦੇ ਨਹੀਂ ਵੀ ਰਹਿੰਦੇ ਇੱਥੇ, ਪੈਨਸ਼ਨ ਫਿਰ ਵੀ ਆਈ ਜਾਂਦੀ ਆ। ਹੁਣ ਤੁਸੀਂ ਸਮਝ ਲਓ ਮੈਂ ਕਿੱਥੇ ਬੋਲਦਾ, ਪਰ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ, ਇਹ ਫੇਅਰ ਜੱਜਮੈਂਟ ਨਹੀਂ ਹੈ ਗੌਰਮੈਂਟ ਦੀ। ਔਰ ਗੌਰਮੈਂਟ ਨੂੰ ਇਹਦੇ ਬਾਰੇ ਕੋਈ ਸੀਨੀਅਰ ਬਾਰੇ ਕੋਈ ਸਟੈਪ ਚੱਕਣਾ ਚਾਹੀਦਾ। ਅੱਜ ਦੇ ਦੌਰ ਮਹਿੰਗਾਈ ਦੇ ਦੌਰ ਵਿੱਚ ਸੀਨੀਅਰ ਭੁੱਖਾ ਮਰ ਰਿਹਾ।
ਬਸ ਮੈਂ ਤਾਂ ਇਹੀ ਗੱਲ ਕਰਨਾ ਚਾਹੁੰਦਾ। ਬਾਕੀ ਜੋ ਵੀ ਮੇਰੀ ਇਹ ਆਡੀਓ ਸੁਣਦਾ ਤੁਹਾਡੇ ਮਾਧਿਅਮ ਰਾਹੀਂ ਜਾਂ ਕਿਸੇ ਸੋਸ਼ਲ ਮੀਡੀਆ 'ਤੇ, ਜਿੰਨੇ ਸੀਨੀਅਰਸ ਹੈਗੇ ਉਹਨਾਂ ਨੂੰ ਦੇ ਸ਼ੁਡ ਗੈਟ ਯੂਨਾਈਟਡ। ਉਹਨਾਂ ਨੂੰ ਆਪਣੀ ਆਵਾਜ਼ ਮਿਸਟਰ ਸੀਨੀਅਰਸ ਨੂੰ ਪਹੁੰਚਾਉਣੀ ਚਾਹੀਦੀ ਹੈ ਔਰ ਆਪਣੇ ਹੱਕਾਂ ਦੀ ਪੂਰੀ ਮੰਗ ਕਰਨੀ ਚਾਹੀਦੀ ਹੈ। ਤੁਸੀਂ ਯੂ ਆਰ ਗ੍ਰੇਟ ਜਰਨਲਿਸਟ। ਤੁਸੀਂ ਹਮੇਸ਼ਾ ਇੱਕ ਮਿੰਟ ਦਾ ਸਾਥ ਦਿੰਦੇ ਆ ਔਰ ਜੋ ਮੈਂ ਤੁਹਾਡੇ ਪ੍ਰਾਈਮ ਮਿਨਿਸਟਰ ਦੇ ਮਾਧਿਅਮ ਰਾਹੀਂ ਜੋ ਕਿਹਾ ਤੁਸੀਂ ਇਹਨੂੰ ਰੈਕਟੀਫਾਈ ਕਰੋ। ਐਂਡ ਤੁਹਾਡੇ ਟਾਈਮ ਦੇ ਅੰਦਰ ਬਹੁਤ ਸ਼ੁਕਰੀਆ। ਥੈਂਕ ਯੂ ਵੈਰੀ ਮਚ ਫॉर ਗਿਵਿੰਗ ਟਾਈਮ। ਥੈਂਕ ਯੂ ਮਿਸਟਰ ਚੋਪੜਾ। ਥੈਂਕ ਯੂ। ਹੁਣ ਅਸੀਂ ਗੱਲਬਾਤ ਕਰਦੇ ਹਾਂ ਮਿਸਟਰ ਸ਼ੰਭੂ ਦੱਤ ਸ਼ਰਮਾ ਨਾਲ। ਉਹ ਵੀ ਇੱਕ ਸੀਨੀਅਰ ਸਿਟੀਜ਼ਨ ਹੈ, ਕਲੱਬ ਚਲਾਉਂਦੇ ਹੈ, 150-200 ਤੋਂ ਵੱਧ ਉਹਨਾਂ ਦੇ ਕਲੱਬ 'ਚ ਮੈਂਬਰ ਹੈ। ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸ਼ੰਭੂ ਜੀ, ਤੁਸੀਂ ਸਾਨੂੰ ਦੱਸੋਗੇ ਕਿ ਸੀਨੀਅਰਸ ਨੂੰ ਕੀ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇੰਨੀ ਮਹਿੰਗਾਈ ਦੇ ਅੰਦਰ, ਔਰ ਜਿਹੜੇ ਗੌਰਮੈਂਟ ਦੇ ਇਨੀਸ਼ੀਏਟਿਵਸ ਹੈ ਕਿ ਉਹ ਇਨਫ ਹੈ ਜਾਂ ਹੋਰ ਲੋੜ ਹੈ ਗੌਰਮੈਂਟ ਨੂੰ ਸਟੈਪ ਇਨ ਹੋਣ ਦੀ, ਤਾਂ ਕਿ ਜਿਹੜੇ ਸੀਨੀਅਰਸ ਹੈ ਉਹਨਾਂ ਦਾ ਹੋਰ ਖਿਆਲ ਰੱਖਿਆ ਜਾਏ। ਅਗਰ ਤੁਸੀਂ ਆਪਣੀ ਜ਼ਬਾਨੀ ਸਾਡੇ ਨਾਲ ਸ਼ੇਅਰ ਕਰੋ। ਸਭ ਤੋਂ ਪਹਿਲਾਂ ਤਾਂ ਜੀ ਇਹ ਹੀ ਹੈ ਕਿ ਮਹਿੰਗਾਈ ਦੇ ਨਾਲ ਸਾਡੀ ਜਿਹੜੀ ਹੈ ਨਾ ਇਨਕਮ ਨੂੰ ਜੋੜ ਦੇਣਾ ਚਾਹੀਦਾ, ਤਾਂ ਕਿ ਜੇ ਮਹਿੰਗਾਈ ਵਧੇ ਤਾਂ ਉਹਦੇ ਨਾਲ ਉਹ ਆਪਣੇ ਆਪ ਕਵਰ ਅਪ ਹੁੰਦਾ ਰਹੇ। ਤਾਂ ਉਹਦੇ ਵਿੱਚ ਅਸੀਂ ਹਰ ਵਾਰੀ ਕਿਸੇ ਮਿਨਿਸਟਰ ਦੀ ਮਿਹਨਤ ਨਾ ਕਰਨੀ ਪਵੇ ਅਤੇ ਨਾ ਮਿਨਿਸਟਰ ਨੂੰ ਸੋਚਣਾ ਪਵੇ। ਉਹ ਇੱਕ ਪੱਕਾ ਇੱਕ ਹੋ ਜਾਂਦਾ ਗੱਲਬਾਤ ਉਹਨਾਂ ਦਾ ਨਾਲ। ਦੂਸਰਾ, ਜਿਹੜੇ ਸੀਨੀਅਰਸ ਆ ਜਿਹੜੇ ਇਕੱਲੇ ਰਹਿੰਦੇ ਆ ਉਹਨਾਂ ਲਈ ਹਾਊਸਿੰਗ ਦੀ ਬੜੀ ਪ੍ਰੋਬਲਮ ਹੈ। ਹਾਊਸਿੰਗ ਆ ਜਿਹੜੀਆਂ ਬਿਲਡਿੰਗਾਂ ਹੈਗੀਆਂ, ਜਿੱਦਾਂ ਸੀਨੀਅਰ ਦੀਆਂ ਬਿਲਡਿੰਗਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਕੋਲ ਕਾਫੀ ਮਕਾਨ ਖਾਲੀ ਵੀ ਪਏ ਆ, ਮਗਰ ਉਹਦੇ ਵਿੱਚ ਕੋਈ ਸੀਨੀਅਰ ਨੂੰ ਜਿਹੜੀਆਂ ਸ਼ਰਤਾਂ ਹੁੰਦੀਆਂ ਉਹ ਪੂਰੀਆਂ ਕਰਦੇ ਤੇ ਉਹਨਾਂ ਨੂੰ ਉਹ ਦਿੰਦੇ ਹੀ ਨਹੀਂ। ਇਹ ਜਿਹੜੇ ਕਮਰੇ ਆ ਨਾ, ਇਹਦੀ ਰਿਲੈਕਸੇਸ਼ਨ ਹੋਣੀ ਚਾਹੀਦੀ। ਉਹਨਾਂ ਨੂੰ ਕੁਛ ਜਿਹੜੇ ਕਮਰੇ ਆਸਾਨੀ ਨਾਲ ਮਿਲ ਸਕਣ ਔਰ ਉਹਨਾਂ ਦਾ ਰੈਂਟ ਜਿਹੜਾ ਨਾ ਉਹ ਉਹਨਾਂ ਦੀ ਯੋਗਤਾ ਦੇ ਮੁਤਾਬਕ ਹੋਵੇ। ਵੀ ਉਹਨਾਂ ਨੇ ਅੱਗੇ ਉਹ ਬੱਚਿਆਂ ਤੋਂ ਘਰੋਂ ਬਾਹਰ ਨਿਕਲੇ ਹੁੰਦੇ ਆ ਅਤੇ ਇਸ ਕਰਕੇ ਉਹਨਾਂ ਕੋਲ ਰੈਂਟ ਉਹ ਪੂਰਾ ਦੇ ਨਹੀਂ ਸਕਦੇ। ਜੇ ਡਾਕਟਰ ਕੋਲੋਂ ਚੈੱਕ ਕਰਾਇਆ ਜਾਏ ਆਯੁਸ਼ ਦੇ ਬਾਰੇ ਤਾਂ ਉਹਨਾਂ ਨੂੰ $134 ਮੰਗਦੇ ਆ ਮਿਸਾਗਾ ਵਾਲੇ, ਅਤੇ ਇਹ ਉਹ ਤੋਂ ਬਾਅਦ ਜੇ ਘੱਟ ਤੋਂ ਘੱਟ ਉਸ ਤੋਂ ਬਾਅਦ ਕਹਿੰਦੇ $50 ਤੋਂ ਘੱਟ ਕਹਿੰਦੇ ਤੁਹਾਡੇ ਕੋਲ ਕੋਈ ਸਕੀਮ ਨਹੀਂ ਵੀ ਜਿਹੜੀ ਅਸੀਂ ਅੱਖਾਂ ਤੁਹਾਡੀਆਂ ਇੱਕ ਵਾਰੀ ਸਿਰਫ ਤੇ ਸਾਲ ਦੇ ਵਿੱਚ ਉਹ ਕਰ ਸਕਦੇ ਆ, ਉਹ ਤੋਂ ਬਾਅਦ ਨਹੀਂ। ਤਾਂ ਡੈਂਟਲ ਅਥਾਰਟੀ ਜਿਹੜੀਆਂ ਹੈਗੀਆਂ ਉਹ ਇਸ ਵੇਲੇ ਮੇਰਾ ਆਪਣਾ ਇੱਕ ਤਜਰਬਾ ਕਿ ਮੈਂ ਇੱਥੇ ਆਪਣੇ ਘਰ 'ਚ ਡਿੱਗ ਪਿਆ ਤਾਂ ਮੇਰੇ ਕੋਲੋਂ ਡੈਂਚਰ ਦਾ ਉਤਲਾ ਪਾਸਾ ਗੁਆਚ ਗਿਆ। ਤਾਂ ਮੈਨੂੰ ਉਹ ਕਹਿੰਦੇ ਵੀ ਤੁਸੀਂ 3,330 ਰੁਪਏ ਦਿਓ ਤਾਂ ਤੁਹਾਡਾ ਉਤਲਾ ਡੈਂਚਰ ਬਣਾ ਕੇ ਦੇ ਸਕਦੇ ਹਾਂ। ਤਾਂ ਨਹੀਂ ਹੋ ਮਿਸਟਰ ਸੁਮੇਸ਼ ਸ਼ਰਮਾ ਮੇਰੇ ਮਿੱਤਰ ਹੈ, ਉਹਨਾਂ ਨੇ ਕਿਹਾ ਵੀ ਨਹੀਂ ਸ਼ਰਮਾ ਜੀ ਆ ਜਾਓ, ਤੁਹਾਡਾ ਅਸੀਂ ਫ੍ਰੀ ਕਰ ਦਾਂਗੇ। ਪਰ ਮਗਰ ਇੱਦਾਂ ਮੇਰਾ ਜਿੱਦਾਂ ਹੋ ਸਕਦਾ ਉਹਦਾ ਹਰ ਕਿਸੇ ਦਾ ਨਹੀਂ ਹੁੰਦਾ। ਤਾਂ ਇਹ ਜਿਹੜਾ ਰੈਂਟ ਹੈ ਇਹ ਵੀ ਸਬਸਿਡਾਈਜ਼ਡ ਸੀਨੀਅਰਸ ਲਈ ਚਾਹੀਦਾ ਜਿਸ ਬਿਲਡਿੰਗ 'ਚ ਜਾਣ। ਦੂਸਰੀ ਸਭ ਤੋਂ ਵੱਡੀ ਬਿਲਡਿੰਗ ਸੀਨੀਅਰ ਦੀ ਪ੍ਰੋਬਲਮ ਇਸ ਵੇਲੇ ਇਹ ਹੈ ਵੀ ਉਹ ਮੈਂਟਲ ਹੈਲਥ ਉਹਨਾਂ ਲਈ ਇੱਕ ਇਸ਼ੂ ਹੈ। ਉਹਦੇ ਦੋ ਕਾਰਨ ਹੈ। ਉਹਨਾਂ ਦੇ ਬੱਚਿਆਂ ਵਿੱਚ ਉਹ ਰਹਿੰਦੇ ਨਹੀਂ, ਬੱਚਿਆਂ ਤੋਂ ਬਾਹਰਲੇ ਪਾਸੇ ਜਿੱਥੇ ਕਿਤੇ ਵੀ ਉਹ ਰਹਿੰਦੇ ਆ ਉੱਥੇ ਉਹਨਾਂ ਦੇ ਉੱਤੇ ਸਟਰੈਸ ਸਟ੍ਰੇਨ ਮਤਲਬ ਕਿ ਉਹਨਾਂ ਦੇ ਡਿਸਕ੍ਰਿਮੀਨੇਸ਼ਨ ਉਹਨਾਂ ਦੇ ਉੱਤੇ ਸਾਰਾ ਕੁਛ ਹੁੰਦਾ। ਔਰ ਦੂਸਰਾ ਇਹ ਹੈ ਕਿ ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਉਹ ਉਹਨਾਂ ਦੇ ਬੱਚੇ ਕਢਾਉਂਦੇ ਆ, ਉਹੀ ਲੈ ਕੇ ਆਉਂਦੇ ਆ ਪੋਸਟ ਆਫਿਸ ਜਾਂ ਬੈਂਕ ਕੋਲੋਂ, ਅਤੇ ਉਹਨਾਂ ਦੇ ਕੋਲ ਅਥਾਰਟੀ ਲੈ ਲੈਂਦੇ ਆ ਪਹਿਲਾਂ ਹੀ। ਅਤੇ ਇਸ ਕਰਕੇ ਉਹਨਾਂ ਨੂੰ ਕਦੀ ਆਪਣੀ ਪੈਨਸ਼ਨ ਦਾ ਪਤਾ ਵੀ ਨਹੀਂ ਹੁੰਦਾ ਵੀ ਸਾਡੀ ਪੈਨਸ਼ਨ ਕਿੰਨੀ ਹੈਗੀ ਅਤੇ ਕਿੱਥੇ ਹੁੰਦੀ ਅਤੇ ਕਿੰਨੀ ਨਹੀਂ ਹੁੰਦੀ ਹੈ। ਤਾਂ ਉਹਨਾਂ ਦੇ ਘਰ ਦੇ ਵਿੱਚ ਲੋਨਲੀਨੈਸ ਉਹਨਾਂ ਨੂੰ ਹੁੰਦਾ ਵੀ ਜਿਸ ਵੇਲੇ ਇਕੱਲੇ ਬੈਠੇ ਹੁੰਦੇ ਆ ਲੋਨਲੀਨੈਸ ਹੁੰਦੀ ਹੈ। ਉਹਨਾਂ ਲਈ ਕਲੱਬਸ ਦਾ ਇੱਕ ਪ੍ਰਬੰਧ ਹੈ ਗੌਰਮੈਂਟ ਦਾ, ਪਰ ਉਹ ਪ੍ਰਬੰਧ ਦੇ ਵਿੱਚ ਇੱਕ ਕਮੀ ਹੈ ਕਿ ਉਹਨਾਂ ਨੂੰ ਖਰਚਾ ਕਰਨ ਲਈ ਪੈਸੇ ਨਹੀਂ ਹੁੰਦੇ ਉਹਨਾਂ ਕੋਲ। ਅਤੇ ਉਹਨਾਂ ਸੀਨੀਅਰਸ ਲਈ ਜਿਹਨਾਂ ਲਈ ਅਸੀਂ ਪੈਸੇ ਮੰਗਦੇ ਹਾਂ ਤੁਹਾਡੇ ਕੋਲ ਉਹ ਹੀ ਉਹਨਾਂ ਵਿੱਚੋਂ ਮੰਗ ਕੇ ਦੇਣੇ ਹੁੰਦੇ ਆ। ਅਤੇ ਇਸ ਕਰਕੇ ਉਹ ਚਾਹੀਦਾ ਵੀ ਉਹ ਸੀਨੀਅਰ ਜਿਹੜੀਆਂ ਕਲੱਬ ਜਿਹੜੀਆਂ ਬਿਲਡਿੰਗਾਂ 'ਚ ਲੱਗਦੀਆਂ ਉੱਥੇ ਇੱਕ ਉਹਦਾ ਰੈਂਟ ਨਹੀਂ ਹੋਣਾ ਚਾਹੀਦਾ। ਇੱਕ ਉਹਨਾਂ ਦੇ ਕੋਲ ਉੱਥੇ ਮਤਲਬ ਕਿ ਹੋਰ ਕੋਈ ਸਾਧਨ ਉਹਨਾਂ ਦੇ ਖਰਚੇ ਦੇ ਨਹੀਂ ਹੋਣੇ ਚਾਹੀਦੇ ਆ। ਤਾਂ ਇੱਕ ਇਹ ਹੈ ਵੀ ਇਸ ਵੇਲੇ ਸੀਨੀਅਰ ਦੀ ਪਾਪੂਲੇਸ਼ਨ ਬੜੀ ਇਨਕਰੀਜ਼ ਹੋ ਰਹੀ ਹੈ। ਉਹ ਇਨਕਰੀਜ਼ ਹੋ ਰਹੀ ਆ, ਇਨਕਰੀਜ਼ ਹੋਣ ਤੋਂ ਬਾਅਦ ਉਹਨਾਂ ਦੇ ਖਰਚੇ ਵੀ ਵੱਧ ਰਹੇ ਆ। ਦੂਸਰਾ ਉਹਨਾਂ ਦੇ ਪਾਪੂਲੇਸ਼ਨ ਵਧਣ ਦੇ ਨਾਲ ਉਹਨਾਂ ਨੂੰ ਕੋਈ ਐਮਰਜੈਂਸੀ ਮਕਾਨਾਂ ਦੀ ਲੋੜ ਪੈਂਦੀ ਉਹ ਮਿਲਦੇ ਨਹੀਂ। ਤੋ ਇਸ ਕਰਕੇ ਮੇਰੀ ਇੱਕ ਰਿਕੁਐਸਟ ਹੈ ਸਰਕਾਰ ਦੇ ਅੱਗੇ ਕਿ ਸੀਨੀਅਰਸ ਲਈ ਐਮਰਜੈਂਸੀ ਰੂਮ ਜਿਹੜੇ ਨੇ ਉਹਨਾਂ ਲਈ ਤਿਆਰ ਹੋਣੇ ਚਾਹੀਦੇ ਤਾਂ ਕਿ ਉੱਥੇ ਜਾ ਕੇ ਉਹ ਬੈਠ ਕੇ ਅਤੇ ਆਪਣਾ ਜ਼ਿੰਦਗੀ ਜੀ ਸਕਣ। ਉਹਨਾਂ ਕੋਲ ਸਭ ਤੋਂ ਮੈਮਰੀ ਇਸ ਵੇਲੇ ਜਿਹੜੇ ਬਜ਼ੁਰਗ ਹੋ ਜਾਂਦੇ ਆ ਉਹਨਾਂ ਦੀ ਮੈਮਰੀ ਜਿਹੜੀ ਉਹ ਘੱਟ ਜਾਂਦੀ ਆ। ਉਹਨਾਂ ਦੀਆਂ 3 ਚੀਜ਼ਾਂ ਜਿਹੜੀਆਂ ਹੀਰਿੰਗ,
ਵਿਜ਼ਨ, ਮੈਮਰੀ ਤੇ ਰੀਕ੍ਰੀਏਸ਼ਨ, ਇਹ 4 ਚੀਜ਼ਾਂ ਜਿਹੜੀਆਂ ਨਾ ਉਹਨਾਂ ਦੀਆਂ ਸਭ ਤੋਂ ਪਹਿਲਾਂ ਸਫਰ ਕਰਦੀਆਂ। ਤਾਂ ਇਹਨਾਂ ਸਾਨੂੰ 4 ਚੀਜ਼ਾਂ ਦਾ, ਹੀਅਰਿੰਗ ਦਾ, ਵਿਜ਼ਨ ਦਾ, ਮੈਮਰੀ ਦਾ ਤੇ ਰੀਕ੍ਰੀਏਸ਼ਨ ਦਾ ਧਿਆਨ ਰੱਖਣਾ ਚਾਹੀਦਾ। ਇਹ ਦੂਸਰੇ ਪਾਸੇ ਅੱਜ ਕੱਲ੍ਹ ਰੋਡ ਦੇ ਉੱਤੇ ਜਿਸਲੇ ਚੱਲਦੇ ਆ ਸੀਨੀਅਰਸ, ਅਤੇ ਉਹ ਇੱਦਾਂ ਸ਼ੇਕ ਕਰ ਰਹੇ ਹੁੰਦੇ, ਉਹਨਾਂ ਦੇ ਹੱਥ, ਬਾਡੀ ਉਹਨਾਂ ਦੀ ਸ਼ੇਕ ਕਰ ਰਹੀ ਹੁੰਦੀ ਹੈ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ, ਮਗਰ ਕੋਈ ਬੰਦਾ ਕੇਅਰ ਨਹੀਂ ਕਰਦਾ ਔਰ ਉਹਨਾਂ ਦੇ ਐਕਸੀਡੈਂਟ ਆਮ ਤੌਰ 'ਤੇ ਸੀਨੀਅਰਸ ਦੇ ਹੀ ਹੁੰਦੇ ਆ। ਅਤੇ ਉਸ ਕਰਕੇ ਉਹਨਾਂ ਨੂੰ ਫਿਰ ਘਰੋਂ ਵੀ ਗਾਲਾਂ ਤਾਂ ਬਾਹਰੋਂ ਵੀ ਗਾਲਾਂ, ਅਤੇ ਉਹਨਾਂ ਦਾ ਬੈਲੈਂਸ ਵਿਗੜ ਜਾਂਦਾ। ਉਹਨਾਂ ਦਾ ਕਦੀ ਵੀ ਉਹ ਚੱਲਦੇ ਆ ਜਿਸ ਵੇਲੇ ਤਾਂ ਉਹਨਾਂ ਦਾ ਚੱਲਦਿਆਂ ਦਾ ਬੈਲੈਂਸ ਵਿਗੜ ਜਾਂਦਾ, ਅਤੇ ਉਹ ਬੈਲੈਂਸ ਵਿਗੜਨ ਕਰਕੇ ਤਾਂ ਉੱਥੇ ਕੋਈ ਨਾ ਕੋਈ ਸਮੱਸਿਆ ਖੜੀ ਹੋ ਜਾਂਦੀ ਹੈ। ਜਿਹੜਾ ਪ੍ਰਾਇਮੇਸ਼ੀਆ ਜਿਹੜਾ ਚੈਨਲ ਹੈ, ਮੈਂ ਉਹਨਾਂ ਨੂੰ ਵਧਾਈ ਦਿੰਦਾ ਕਿ ਨਿਤਨ ਜੀ ਨੇ ਇਹ ਪ੍ਰੋਗਰਾਮ ਸੀਨੀਅਰ ਦੇ ਬਾਰੇ ਜਿਹੜਾ ਨਾ ਸਾਰਾ ਲੈ ਕੇ ਆਉਂਦਾ। ਮੈਂ ਕੰਗਰੈਚੁਲੇਸ਼ਨ ਦਿੰਦਾ ਪ੍ਰਾਇਮੇਸ਼ੀਆ ਨੂੰ ਕਿ ਮਿਸਾਗਾ ਬਰੰਪਟਨ ਦਾ ਜਿਹੜਾ ਕਿਰਾਇਆ $1 ਹੋਇਆ, ਇਹ ਸਿਰਫ ਪ੍ਰਾਇਮੇਸ਼ੀਆ ਕਰਕੇ ਹੋਇਆ। ਔਰ ਮੈਂ ਤਾਂ ਉੱਥੇ ਬੈਠੇ ਸੀ ਤਾਂ ਅਸੀਂ ਮੇਰਾ ਸੀ ਵੀ ਇਹਨਾਂ ਨੂੰ ਮਾफ़ ਕਰ ਦਿਓ ਅਤੇ $1 ਕਰ ਦਿਓ, ਅਤੇ ਮੇਰੇ ਨਾਲ ਦੀ ਜਿਹੜੀ ਟੀਮ ਬੈਠੀ ਸੀ ਉਹ ਮੇਰੇ ਤੋਂ ਖਿਲਾਫ ਸੀ, ਉਹ ਕਹਿੰਦੇ ਇਹ ਹੋ ਹੀ ਨਹੀਂ ਸਕਦਾ। ਨਾਊ ਦੇ ਆਰ ਇੰਜੋਇੰਗ ਡਿਊ ਟੂ ਪ੍ਰਾਇਮੇਸ਼ੀਆ ਦਾ ਇੱਕ ਇਹ ਵੀ ਕੰਮ ਹੈ ਵੀ ਉਹ ਇਕੱਲੇ ਨੋਟ ਬਣਾ ਕੇ ਨਹੀਂ ਰੱਖਦੇ ਵੀ ਇਕੱਲੇ ਆਪਣੇ ਕੋਲ ਰੱਖ ਲੈਣ, ਉਹ ਸਾਰਿਆਂ ਨੂੰ ਮਿਨਿਸਟਰਾਂ ਨੂੰ ਉਹਨੂੰ ਭੇਜਦੇ ਆ, ਤਾਂ ਉਹਦੀ ਐਕਸ਼ਨ ਹੁੰਦਾ ਅਤੇ ਉਹਨਾਂ ਨੂੰ ਦੁਬਾਰਾ ਉਹਨਾਂ ਨਾਲ ਗੱਲ ਕਰਕੇ ਵੀ ਕਰਦੇ ਆ। ਸੋ ਮੇਰੀ ਆਪਣੀ ਇਹ ਹੈ ਵੀ ਲੌਂਗ ਟਰਮ ਕੇਅਰ ਹੋਮ ਹੋਣੇ ਚਾਹੀਦੇ ਆ ਜਿੱਥੇ ਸੀਨੀਅਰਸ ਦੀ ਦੇਖਭਾਲ ਹੋਵੇ, ਮਗਰ ਉਹ ਇੱਦਾਂ ਨਹੀਂ ਹੋਣਾ ਚਾਹੀਦਾ ਵੀ ਉਹਨਾਂ ਦੀ ਟੋਟਲ ਪੈਨਸ਼ਨ ਉਹਨਾਂ ਨੂੰ ਮਿਲ ਜਾਏ। ਮਤਲਬ ਕਿ ਆਮ ਤੌਰ ਦੇ ਉੱਤੇ ਜਿੰਨੇ ਕੇਅਰ ਹੋਮ ਹੈ ਉਹਨਾਂ ਦੀ ਇੱਕੋ ਹੀ ਗੱਲ ਹੈ ਵੀ ਉਹਨਾਂ ਦੀ ਜਿੰਨੀ ਤੁਹਾਡੀ ਪੈਨਸ਼ਨ ਹੈ ਉਹਨਾਂ ਦੇ ਖਾਤੇ ਦੇ ਵਿੱਚ ਚਲੇ ਜਾਂਦੀ ਆ, ਤਾਂ ਉਸ ਵੇਲੇ ਫਿਰ ਉਸ ਬੰਦੇ ਦੇ ਕੋਲ ਕੋਈ ਖਰਚਣ ਨੂੰ, ਆਪਣੇ ਬੱਚਿਆਂ ਨੂੰ 2 ਪੈਸੇ ਦੇਣ ਨੂੰ ਰਹਿੰਦੇ ਹੀ ਨਹੀਂ, ਤਾਂ ਉੱਥੇ ਉਹ ਆਪਣੇ ਬੱਚਿਆਂ ਦੇ ਕੋਲ ਬੜਾ ਦੁਖੀ ਹੋ ਕੇ ਪਰੇ ਹੋ ਕੇ ਬੈਠਾ ਹੁੰਦਾ, ਤਾਂ ਉਹਦੇ ਬੱਚੇ ਉਹਦੀ ਕੇਅਰ ਨਹੀਂ ਕਰਦੇ। ਮੈਂ ਪਰਸਨਲੀ ਇਹ ਗੱਲ ਦੇਖੀ ਆ ਵੀ ਸ਼ਮਸ਼ਾਨ ਭੂਮੀ 'ਚ ਵੀ ਜਾ ਕੇ ਇੱਕ ਬੱਚਾ ਕਹਿੰਦਾ ਵੀ ਇਹ ਤਾਂ ਤੇਰੇ ਨਾਲ ਬੋਲਦਾ ਸੀ ਤੇ ਤੂੰ ਪੈਸੇ ਦੇ, ਦੂਜਾ ਕਹਿੰਦਾ ਵੀ ਮੈਂ ਕਿਉਂ ਦੇਵਾਂ, ਤੂੰ ਦੇ। ਤੀਸਰੀ ਉੱਥੇ ਕੁੜੀ ਉੱਥੇ ਆਈ ਸੀ ਇੰਗਲੈਂਡ ਤੋਂ, ਉਹ ਕਹਿੰਦੀ ਮੇਰਾ ਤਾਂ ਦਿੱਤਾ ਬਣਦਾ ਹੀ ਨਹੀਂ। ਤਾਂ ਚੌਥੀ ਉਹ ਜਿਹੜੀ ਨੂੰਹ ਉਹਦੀ ਸੀ ਕਹਿੰਦੀ ਉਹ ਵੀ ਮੈਂ ਨਹੀਂ ਦੇ ਸਕਦੀ, ਮੈਂ ਵੀ ਇਹਦੀ ਲੜਕੀ ਹਾਂ। ਉਹ ਬੰਦੇ ਦੇ ਲਈ ਪੈਸੇ ਅਸੀਂ ਕਲੱਬ ਵਾਲਿਆਂ ਨੇ ਦਿੱਤੇ। ਕਹਿ ਸਕਦਾ ਵੀ ਇਸ ਤਰ੍ਹਾਂ ਦੀ ਹਾਲਤ ਕਿਸੇ ਨਾਲ ਨਹੀਂ ਹੋਣੀ ਚਾਹੀਦੀ। ਤਾਂ ਸਾਡੇ ਆਪਣੇ ਉਹਦੇ ਉੱਤੇ ਵੀ ਸਾਨੂੰ ਪਤਾ ਲੱਗਣਾ ਚਾਹੀਦਾ ਵੀ ਜਿਸ ਬੰਦਾ ਕੋਲ ਸੀਨੀਅਰ ਡੈਥ ਹੋ ਜਾਂਦੀ ਹੈ ਉਹਦੇ ਜਿਹੜੇ ਪੈਸੇ ਆ ਉਹ ਲੈ ਲੈਂਦੇ ਆ ਸ਼ਮਸ਼ਾਨ ਭੂਮੀ ਵਾਲੇ, ਮਗਰ ਉਹਨਾਂ ਦਾ ਤੁਹਾਨੂੰ ਨਹੀਂ ਪਤਾ ਲੱਗਦਾ ਵੀ ਕਿੰਨੇ ਪੈਸੇ ਲਏ ਅਤੇ ਕਿੰਨੇ ਨਹੀਂ ਲਏ। ਮੈਂ ਇੱਕ ਹੋਰ ਗੱਲ ਕਹਿਣੀ ਚਾਹਾਂਗਾ, ਨਿਤਨ ਜੀ ਦਾ ਕੋਟ ਧੰਨਵਾਦ ਆ ਵੀ ਮੈਂ ਇਹਨਾਂ ਨੂੰ ਅੱਗੇ ਵੀ ਬਹੁਤ ਵਾਰੀ ਇਹ ਗੱਲ ਕਹੀ ਆ ਵੀ ਸੀਨੀਅਰਸ ਨੂੰ ਆਮ ਤੌਰ ਦੇ ਉੱਤੇ ਉਹ ਜਦੋਂ ਵੀ ਡਿੱਗ ਪੈਂਦੇ ਆ ਤਾਂ ਉਹਨਾਂ ਨੂੰ ਇਲਾਜ ਲਈ ਫਿਜ਼ੀਓਥੈਰੇਪੀ ਲਈ ਜਾਣਾ ਪੈਂਦਾ, ਤਾਂ ਜਿਹੜੇ ਘਰਾਂ ਦੇ ਵਿੱਚ ਵੀ ਫਿਜ਼ੀਓਥੈਰੇਪੀ ਕਰਾਉਣ ਆਉਂਦੇ ਉਹ ਸਿਵਾਏ ਐਕਸਰਸਾਈਜ਼ ਤੋਂ ਕੋਈ ਫਿਜ਼ੀਓਥੈਰੇਪੀ ਨਹੀਂ ਕਰਾਉਂਦੇ। ਹੌਸਪੀਟਲ ਦੇ ਵਿੱਚ ਮੇਰਾ ਪਰਸਨਲ ਤਜਰਬਾ ਆ ਵੀ ਉਹਦੇ ਵਿੱਚ ਉੱਥੇ ਰਾਤ ਨੂੰ ਤੁਹਾਨੂੰ ਨੀਂਦ ਆਉਣ ਲਈ ਮਾਰਫੀਨ ਦੀ ਗੋਲੀ ਦਿੰਦੇ, ਅੱਧੀ ਗੋਲੀ ਤੁਸੀਂ ਸਵੇਰੇ ਖਾਓ, ਅੱਧੀ ਗੋਲੀ ਸ਼ਾਮ ਨੂੰ ਖਾਓ, ਤਾਂ ਉੱਥੇ ਪਏ ਰਹੋ, ਭਾਵੇਂ 7 ਦਿਨ ਪਏ ਰਹੋ। 7 ਦਿਨਾਂ 'ਚ ਉੱਥੇ ਉਹਨਾਂ ਦੀ ਕੋਈ ਦੇਖਭਾਲ ਨਹੀਂ ਹੁੰਦੀ, ਉਹਨਾਂ ਦੀ ਫਿਜ਼ੀਓਥੈਰੇਪੀ ਬਿਲਕੁਲ ਨਹੀਂ ਹੁੰਦੀ, ਅਤੇ ਉਹ ਜਿਹੜੇ ਫਿਜ਼ੀਓਥੈਰੇਪੀ ਨਾ ਹੋਣ ਕਰਕੇ ਉਹਨਾਂ ਨੂੰ ਉਹਦੇ ਉੱਥੇ ਹਸਪਤਾਲ ਜਾਣ ਦਾ ਵੀ ਕੋਈ ਲਾਭ ਨਹੀਂ ਹੁੰਦਾ। ਅਤੇ ਜਿਹੜੇ ਸੁਪਰਵਾਈਜ਼ਰ ਆਉਂਦੇ ਉਹਨਾਂ ਦੇ ਘਰਾਂ ਵਿੱਚ ਉਹ ਚੱਕ ਕੇ ਇਹ ਚਲੇ ਜਾਂਦੇ ਵੀ ਤੁਹਾਨੂੰ ਜੇ ਲੋੜ ਹੈ ਤਾਂ ਅਸੀਂ ਕਿਸੇ ਹੋਰ ਸੀਨੀਅਰ ਬਿਲਡਿੰਗ 'ਚ ਭੇਜ ਦਿੰਦੇ ਹਾਂ ਜਿੱਥੇ ਤੁਹਾਡੀ ਪੈਨਸ਼ਨ ਸਾਰੀ ਉੱਥੇ ਤਾਂ ਪੈਨਸ਼ਨ ਦੀ ਹਾਲਤ ਇਹ ਆ ਕਿ ਹਰ ਚੀਜ਼ ਦਾ ਭਾਅ ਵੱਧ ਰਿਹਾ, ਰੈਂਟ ਵੱਧ ਰਿਹਾ, ਖੁਰਾਕ ਦੇ ਪੈਸੇ ਵੱਧ ਰਹੇ, ਕਿਰਾਇਆ ਵੱਧ ਰਿਹਾ, ਸਰਵਿਸਿਜ਼ ਵੀ ਜਿੰਨੀਆਂ ਵੀ ਉਹਨਾਂ ਨੂੰ ਮਿਲਦੀਆਂ ਉਹ ਸਾਰੇ ਪੈਸੇ ਵੱਧ ਰਹੇ। ਅਤੇ ਉਹ ਇਸ ਕਰਕੇ ਇਹ ਕਦੀ ਵੀ ਸੀਨੀਅਰ ਦੇ ਜਿਹੜੇ ਪੈਸੇ ਆ ਉਹ ਮਾਰਕੀਟ ਰੇਟ ਦੇ ਮੁਤਾਬਕ ਵਧਣੇ ਚਾਹੀਦੇ ਆ, ਉਹਨਾਂ ਨੂੰ ਲਿੰਕ ਕਰਨਾ ਚਾਹੀਦਾ ਮਾਰਕੀਟ ਦੇ ਨਾਲ। ਜਿੱਥੇ ਕੋਈ ਚੀਜ਼ਾਂ ਵਧਣ ਤਾਂ ਉਸ ਵੇਲੇ ਮਾਰਕੀਟ ਦੇ ਰੇਟ ਦੇ ਨਾਲ ਉਹਨਾਂ ਵਧਣ, ਅਤੇ ਉਹਨਾਂ ਦੀ ਆਈਜ਼ ਅਤੇ ਇਹਦਾ ਡੈਂਟਲ ਕੇਅਰ ਅਤੇ ਉਹਨਾਂ ਦੀ ਮੈਮਰੀ। ਆਮ ਤੌਰ ਦੇ ਉੱਤੇ ਜਿੰਨੇ ਵੀ ਸੀਨੀਅਰਸ ਹੈ ਉਹਨਾਂ ਦੀ ਮੈਮਰੀ ਕਮਜ਼ੋਰ ਹੁੰਦੀ ਆ ਔਰ ਸੁਣਨਾ ਵੀ ਉਹਨਾਂ ਦਾ ਘੱਟ ਜਾਂਦਾ। ਨਾ ਉਹਨਾਂ ਨੂੰ ਸੁਣਨ ਦੇ ਲਈ ਕੋਈ ਨਾ ਕੋਈ ਜਿਹੜੇ ਯੰਤਰ ਦਿੱਤੇ ਜਾਂਦੇ ਵੀ ਆ ਤੁਸੀਂ ਲੈ ਲਓ ਜੀ ਫ੍ਰੀਜ, ਜਾਂ ਇਹਦੇ ਵਿੱਚ ਅਸੀਂ ਸਬਸਿਡਾਈਜ਼ ਕਰ ਦਿੰਦੇ ਹਾਂ ਤੁਹਾਨੂੰ, ਉਹ ਵੀ ਨਹੀਂ ਹੁੰਦਾ। ਇਸੇ ਤਰ੍ਹਾਂ ਦੰਦਾਂ ਨੇ ਇੱਕ ਉਹ ਸਬਸਕ੍ਰਿਪਸ਼ਨ ਉਹਨਾਂ ਨੇ ਬਣਾਈ ਹੈ ਟੀਮ, ਸਾਲ 'ਚ ਇੱਕ ਵਾਰੀ ਲੈ ਲਓ, ਮਗਰ ਉਹ ਵੀ ਬਹੁਤ ਕਾਮਯਾਬ ਨਹੀਂ ਰਹੀ। ਤਾਂ ਹੁਣ ਉਹ ਜੇ ਕਿਸੇ ਦਾ ਦੰਦ ਗੁਆਚ ਜਾਏ ਤਾਂ ਉਹਨੂੰ ਮੁੜ ਕੇ ਬਣਾ ਕੇ ਨਹੀਂ ਦਿੰਦੇ। ਮੈਂ ਦੁਬਾਰਾ ਫਿਰ ਪ੍ਰਾਇਮੇਸ਼ੀਆ ਦਾ ਇੱਥੇ ਆਉਣ ਦੇ ਲਈ, ਮੇਰੇ ਨਾਲ ਗੱਲਬਾਤ ਕਰਨ ਲਈ ਕੋਟਨ ਧੰਨਵਾਦ। ਈਸ਼ਵਰ ਕਰੇ ਵੀ ਸਦਾ ਸੁਖ ਸਮਰਿੱਧੀ ਸ਼ਾਂਤੀ, ਨੋ ਸਟ੍ਰੈਸ ਐਂਡ ਸਸਟੇਨ ਟੂ ਨਿਤਨ ਜੀ
ਔਰ ਮੈਂ ਇਹਨਾਂ ਸਾਰੇ ਜਿਹੜੇ ਸਟਾਫ ਹੈ ਉਹਨਾਂ ਦੀ ਮੰਗਲ ਕਾਮਨਾ ਕਰਦਾ ਹੋਇਆ ਉਹਨਾਂ ਨੂੰ ਵਧਾਈ ਦਿੰਦਾ ਤੇ ਇਸੇ ਤਰ੍ਹਾਂ ਸਾਡੇ ਸਮਾਜ ਦੇ ਨਾਲ ਸੀਨੀਅਰ ਦੇ ਨਾਲ ਇਹ ਜੁੜੇ ਰਹਿਣ। ਧੰਨਵਾਦ। ਅਸੀਂ ਸੀਨੀਅਰਸ ਦੀ ਕੁਝ ਪ੍ਰੋਬਲਮ ਸੁਣੀਆਂ, ਕੁਝ ਇਸ਼ੂ ਸੁਣੇ ਕਿ ਕੀ ਉਹਨਾਂ ਨੂੰ ਰਿਕੁਆਇਰਮੈਂਟ ਹੈ। ਹੁਣ ਅਸੀਂ ਦੇਖਦੇ ਹਾਂ ਜਿਹੜੇ ਸੀਨੀਅਰਸ ਦੇ ਮਿਨਿਸਟਰ ਕਮਲ ਖੇਰਾ ਔਰ ਰੇਮੰਡ ਚੋ ਉਹਨਾਂ ਨੇ ਰੀਸੈਂਟ ਅਨਾਉਂਸਮੈਂਟ 'ਚ ਕੀ ਪ੍ਰੋਮਿਸ ਕੀਤਾ ਕਿ ਸਰਕਾਰਾਂ ਕਰ ਰਹੀਆਂ ਔਰ ਕੀ ਕਰੂਗੀਆਂ। Whatever government do for the seniors is always welcome, but our seniors, they are respected, they need more, because tomorrow we'll be seniors, you will be seniors too. Question is like one-time grocery rebate is not enough. Did our minister consulted the seniors across the provinces, like what they want, what they need? Because before coming to this press conference, I called few seniors, they are into the clubs, I asked, what is your requirement? So they gave few points, but there might be more. So one point is, they want pension is not enough, even if inflation rate is so high, so why can't every year seniors pension can be reviewed as per the inflation? Normal Canadian pension is not reviewed. Government officials' pensions are reviewed or linked with the inflation. Why can't seniors be? Because they give so much to this country. Number two, they don't get physiotherapy free. They have to pay for that. Why can't we make physiotherapy free for seniors? In long-term care homes, seniors, they don't get high-cost medicines free. Why can't we give them that? Even the shelters, even if any senior, they are on the roads, night time, they don't get sheltered. Overnight, they get shelters in the daytime. So why can't we give them? And follow-up will be after this. Thank you. Those are a lot of questions in one. So I'll try to talk a little bit about financial security. And I can tell you, I've engaged with seniors from coast to coast to coast. And some of the discussion that we had here today was actually on affordability, where we heard from all ministers on some of the work that they're doing. I want to give you a perspective of the federal government. When we got elected back in 2015, one of the very first things that we did as a government was to actually reverse the age of retirement, which the previous Conservative government was going to raise to 67. We reversed that back to 65. We then increased the guaranteed income supplement. This is a supplement that seniors receive. Some of the most vulnerable seniors receive this top up. We've actually enhanced that. Just those two measures alone has actually helped over 900,000 seniors in Canada. They've actually lifted hundreds of thousands of seniors that lived in poverty that don't live in poverty anymore. I was actually sharing some of the numbers with our colleagues here today. From 2015 till this day today, seniors' poverty rates have significantly decreased in Canada from 7.1% to close to 3.2% from 2015 till now, because we put in these measures. You talked about affordability. One of the things I wanted to talk about also is the fact that, as I mentioned, we've increased, after 50 years, old age security pension by 10% for all seniors that are age 75 plus, because we know Canadian seniors are living longer, which is a great thing, but we also know that comes with increased costs, and that's why we needed to make sure that they're supported. The grocery rebate that you talked about and the other measures that we put in place are measures to support seniors with these, these are inflammatory measures right now. As we've seen, despite inflation coming down in the last 8 months, we recognize that there are seniors that are facing challenges. That is why we have put forward, first, we've doubled the GST credit for 6 months for 11 million Canadians. That is why, with the higher cost of food that we've seen, because we've seen even when inflation coming down, the food prices are still high. That's why we put forward the grocery rebate that is actually going to help 11 million Canadians. And one of the things that I want to make sure it's clear is the fact that every single measure that I talked about, whether it is old age security pension, Canada Pension Plan, or GIS, they're all indexed to inflation. They're all indexed with the increase of cost of living. So they actually always come down, always come up. So even when inflation comes down, those numbers actually, seniors receive more money than they did. So we've actually put in a number of things to make sure seniors are supported, and we're going to continue to make sure that we have their backs. Care in the long-term care is a long-term care issue. It's my understanding that Minister Paul Calendar working very hard as Minister for Long-Term Care, and we increased the number of hours service for individual resident long-term care. But my ministry, our approach is a little different. We did the survey with the seniors about 3 years ago, and at the time, the seniors, we got the response over 8,000 response.
And at the time, seniors and their family, 80%, they want to stay in their home as long as possible in their own community. Now, after the COVID-19, the number will shoot up. So now, over 96%, almost 100% seniors, they want to stay and live in their own home, in their community. So our ministry, we've been working very hard. How? I give you some of the example. So we've been providing senior community grant, 300 organization, non-profit organization. They're getting money from our ministry when they qualify. The maximum senior community grant is $25,000. So the local organization run the program so that the seniors, they don't get isolated. And when they are socially connected, happy, healthier, then they don't go to long-term care hospital. That's one thing. Another one, we increase the guaranteed annual income. And by next year, we increased the number of low-income seniors. 100,000 seniors will join that. And not only that, we adapt to the inflation. So when inflation goes up, the gain program go up too. So that's another thing. We have a senior care at home tax credit, and so that the seniors could get some financial help from the tax credit. That's another one. I could go on. And earlier in the conference, I didn't mention senior active living centers. We have 300 senior active living centers across Ontario. And then I've been visiting many senior active living centers, and I was absolutely impressed and happy. All the seniors that come to senior active living center, they're so active, so happy. And this senior active living center all across Ontario, they run programs such as yoga, pickleball, or even music or band, and mahjong, literature, education, all kind of things. You could feel these seniors, they run this program, and we run this program with the different municipalities. Another one, to help the senior stay away from social isolation, we provide a senior safety line in over 15 different languages. When they call this line, they get counseling and they get connected. So we do all kind of thing. And as I said earlier, senior, they deserve best treatment, and we're working so hard. And that's the work I learned from this conference. From every ministry, they work so hard for the seniors. Yes. Thank you, Minister. Follow-up is the scams. We know that list of scams is very high here in Canada. Talking about duct cleaning scam to the love scams to the, and most vulnerable are the seniors. We have all the ministers here. What government has done to stop these scams? If government has done anything in this, educating seniors, why these scams are still going on? It means somewhere something is missing. Do we need to upgrade our technology at the federal level? Because seniors are the more vulnerable. No, that's a very important question. And I think scams of all sorts, and we've seen seniors being targeted of that on many fronts. As you mentioned, particularly we've seen it during tax season. And I think one of the things that I think we can all do, and particularly I know within ethnic medias and in the work that you guys do, is actually promoting what is right and what's not. I think that awareness campaign is extremely important. That is precisely why, as I mentioned, the New Horizons for Seniors program, which helps, close to 3,000 senior serving organizations on the ground get the support that they need so they can learn about some of the tools. And because there are scammers that are much smarter than even you and I. And we need to make sure seniors get that support. There's, of course, fraud lines that are in place to actually report that as well. And we work extremely closely with, of course, all levels of government here in our own jurisdictions to make sure that we combat that.